तो मैं एक बहुत ही मेहनती यंग 45-47 साल की उम्र से जिन्होंने मेहनत करके बड़ी सख्त मेहनत करके हिम्मत करके आप दी बिजनेस कम्यूनिटी से स्वर्णकार भाईचारे से आपका नौ बनाया सी। इस मोगे जिले से आपका नौ बनाया उन्होंने जिहड़ा डे लाइट मर्डर होया जिथे मैं उन्होंने परमिंदर जी विक्की जी जिन्होंने प्यार नाल विक्की जी कहिंदे सन उन्होंने समुचे परिवार नाल नौजवान बच्चे नाल उन्हां दी बेटी नाल उन्हां दे धर्मपत्नी नाल उन्हां दे समुचे परिवार नाल भरा नाल जिथे असीं दुख सांझा कीता मैं समझदा कि इह तों अफसोस की गल कि हो सकती है कि जिहड़ा बंदा मेहनत करके पंजाब सरकार नूं टैक्स अदा करदा होवे वन ऑफ द एक सब तो वध टैक्स अदा करन वाले चो होण मेहनत करके आपकी रोटी खा रहे थे आपके बच्चों की परवरिश कर रहे थे हले जिंदगी का लम्मा समा उन्होंने रहिंदा सी 45-47 साल कि उम्र होंगी मगर जो कार्रवाई गवर्नमेंट की रही है अज तक चीफ मिनिस्टर साहब का या चीफ मिनिस्टर बिकॉज होम मिनिस्टर वो आप ने उन्होंने वलों परिवार नाल कोई संपर्क नहीं साध्या गया 12 तरीक का ब्रॉड डे लाइट दिन दिहाड़े 2 बजे का यह वाकया 1:56 दे और इन्नी दलेरी इन्ह लुटेरिया ने फड़ी या डाका मारन वाले ने फड़ी कि हुण तां मूँह भी नहीं लपेट के आउंदे मूँह लपेट के ना आउण दा कारण की यह है कि उन्हां नूं किसे दी शह है कि सरकार चों किसे दी शह है जां पुलिस चों किसे दी शह है की दी शह है क्योंकि इस तरीके की दलेरी तो वेखन नूं नहीं कदे मिली कि लोग ये तो सुनिया कि कोई मूँह लपेट के आया 5 बंदे आए सामने आए चेहरे नंगे करके आए और अज 17 तरीक हो गई एज आप गल कर रहे हैं 17 तरीक तक हले तक कोई अरैसट नहीं हुई और अफसोस की गल यह है कि यह इंसान बच सकता सीगा जो मैं अंदर वीडियो वेखी है इनू गोली लगी ये घर आ गए सन इन्हों पता इन्होंने उतों फोन आया कि कोई कस्टमर आया बेचारे वापस गए कस्टमर नूं अटेंड करने लई तुसीं नीयत वेखो किड्डी चंगी सी उत्थे जाके मैं समझदा इन्होंने किते ना किते रिलाइज किया नहीं किया नहीं रहे संसार च मगर जो परिवार वाले दसदे आ फिर भी नहीं घबराए आपदी जिम्मेवारी जो कस्टमर की सेवा बनती है वह कर रहे सन तो उन्होंने गोली मारती और तुसीं ये वेखो कि जदों गोली लगन तो बाद भी उठ के दुकान की गेट पर आए मगर अफसोस की गल है कि उस तो बाद जिहड़ा वापरिया काम 1.5 घंटा बंदा 3:30 बजे तो बाद इन्हां दी डैथ हुंदी है DMC जाके जे किथे पुलिस इमीजिएटली एक्शन च आ जांदी इन्हां नूं फर्स्ट एड मिल जांदी सही मेडिकल हेल्प मिल जांदी SSP साहब या जिले के IG साहब आप एस्कॉर्ट गड्डी ला देंदे फर्स्ट एड तो बाद ते ए DMC पहुँच जाते तो शायद इन्हों का इलाज हो जाता वो जी एम्बूलेंस गए एम्बूलेंस तो तेल ही मुक गया कहते जगराऊ जाते और एम्बूलेंस भी सरकारी नहीं आई सरकार की अज तक इंटरवेंशन शुरू नहीं हुई है तुसी आ गए तुसी पुछ लिया लोगों ने धरना मार लिया थोड़ी मजबूरी बन गई उत्थे जाना कि ये लॉ एंड ऑर्डर अज मैनू ये दस रहे सी कि कुछ दिन पहला भी लुटा खूह दियां गल्लां आईयां फरौतियां दी रोज दी गल ही चल रही है किन्ने लोगों ने कहिंदे फरौतियां देतियां हुण तां पुलिस नूं नहीं डरदे मारे दस रहे क्योंकि जो पुलिस नूं दसदे आ फरौती लैण वाला उही गल फिर फोन ते दस दिंदा कि तुसीं फलाणे कोल गए सी जो ये सिद्धू मूसे वाला या जो ग्रनेड अटैक या जो रॉकेट लॉन्चर अटैक जे इंटैलीजेंस दे दफ्तर च हो रहे आ और उही काम साडे अमृतसर शहर साहब शहर च यही कंप्लेंट स्वर्णकार भाईचारे की उत्थे हस्पतालां वालियां दी उत्थे प्रॉपर्टी डीलरां दी उत्थे हर बंदे तो फरौती ते कोई डरदा पुलिस नूं नहीं दस रहे हुण ये हालात होए आ कि साडा नामी हस्पताल आ उहदा बड़ा नोन डाक्टर श्री अमृतसर साहब उहनूं 2 करोड़ की रैनसम की मंग आई है उहने किसे तो बुलट प्रूफ गड्डी मंग के लई होई है मगर की उहदी बेचारे की कि ये जानी माली उहदी सुरक्षा दे देंगे किन्नियां नूं दे देंगे
ਜਿਹੜੇ ਸਰ ਪਰਿਵਾਰਕ ਮੈਂਬਰ ਕੀ ਕਹਿੰਦੇ ਨੇ ਕਿਸ ਤਰ੍ਹਾਂ ਦੀ ਮੰਗ ਕੀਤੀ ਹੈ ਪਰਿਵਾਰਕ ਮੈਂਬਰ ਦੇਖੋ ਦੋ ਤਿੰਨ ਗੱਲਾਂ ਬੜੇ ਸੀਰੀਅਸ ਲੈਪਸ ਹੋਏ ਹੈ ਪੁਲਿਸ ਦਾ ਨਾ ਟਾਈਮ ਤੇ ਪਹੁੰਚਣਾ ਜਿੱਥੇ ਸਵਰਨਕਾਰ ਭਾਈਚਾਰੇ ਦੀਆਂ ਜਾਂ ਤੁਹਾਡੀਆਂ ਮੇਨ ਮਾਰਕੀਟ ਹੈ ਉੱਥੇ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਜਾਂ ਪ੍ਰੋਪਰ ਸਿਕਿਉਰਿਟੀ ਨਾ ਹੋਣੀ ਮਤਲਬ ਇਹ ਤਾਂ ਬੇਸਿਕ ਚੀਜ਼ਾਂ ਨੇ ਪਤਾ ਹੀ ਹੈ ਯਾਰ ਇੱਥੇ ਇਹ ਮੋਗਾ ਸ਼ਹਿਰ ਐੱਨ ਆਰ ਆਈਆਂ ਦਾ ਹੱਬ ਹੈ ਦੁਨੀਆ ਭਰ ਤੋਂ ਪੰਜਾਬ ਭਰ ਤੋਂ ਐੱਨ ਆਰ ਆਈ ਇਹ ਸ਼ਹਿਰ ਨਾਲ ਸੰਬੰਧਿਤ ਹੈ ਇੱਥੋਂ ਦੇ ਏਡਾ ਇਸ ਸ਼ਹਿਰ ਦੀ ਇਕਾਨਮੀ ਹੈ ਮਤਲਬ ਇਹ ਆਪਦੇ ਆਪ 'ਚ ਇੱਕ ਬਹੁਤ ਵੱਡਾ ਕੇਂਦਰ ਇਕਾਨਮੀ ਇਕਨੋਮਿਕ ਐਕਟੀਵਿਟੀ ਦਾ ਅਤੇ ਤੁਸੀਂ ਇੱਥੇ ਜੇ ਲੋਅ ਐਂਡ ਆਰਡਰ ਨਹੀਂ ਪ੍ਰੋਵਾਈਡ ਕਰ ਪਾ ਰਹੇ ਫਿਰ ਤੁਸੀਂ ਜਾਨੀ ਮਾਲੀ ਕੀ ਸੁਰੱਖਿਆ ਕਿਸੇ ਦੀ ਦਿਉਂਗੇ ਐਂਡ ਲੋਅ ਐਂਡ ਆਰਡਰ ਜਿੱਥੇ ਲੋਕ ਹੀ ਨਹੀਂ ਸੁਰੱਖਿਅਤ ਅਤੇ ਫਿਰ ਉੱਥੇ ਕਿਹੜੀ ਡਿਵੈਲਪਮੈਂਟ ਆਉਣੀ ਹੈ ਅਤੇ ਕਿਹੜਾ ਬਿਜ਼ਨਸ ਆਉਣਾ ਜੇ ਏਡੇ ਏਡੇ ਇਸ਼ਤਿਹਾਰ ਦੇ ਦਿੰਦੇ ਇਸ਼ਤਿਹਾਰ 'ਚ ਵੀ ਲਿਖ ਦੇਣਗੇ ਜੀ 1,55,506 ਦੱਸੋ ਇਹ ਕਿਹੜਾ ਜੀ ਆਉਣ ਵਾਲੇ 506 ਭਰਤੀ ਹੋ ਜਾਣੇ ਭਾਈ ਤੁਹਾਡਾ ਜਾਨੀ ਮਾਲੀ ਤਾਂ ਤੁਸੀਂ ਰੱਖਿਆ ਨਹੀਂ ਕਰ ਪਾ ਰਹੇ ਕਿਸੇ ਨੂੰ ਇਹ ਜੋ ਹਾਲਾਤ ਬਣੇ ਔਰ ਜੇ ਜੋ ਹਸਪਤਾਲ ਹੈ ਇਹ ਸਿੰਗਲਾ ਨਰਸਿੰਗ ਹੋਮ ਡਾਕਟਰ ਸੁਰੇਸ਼ ਸਿੰਗਲਾ ਜਿਨ੍ਹਾਂ ਨੇ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਕਿ 2,500 ਦੀ ਦਵਾਈ ਲੱਗ ਗਈ ਆ ਜੀ ਆਹ ਦਵਾਈਆਂ ਦਿਓ ਦੇ ਪੈਸੇ ਦਿਓ ਤੁਹਾਨੂੰ ਗਨ ਸ਼ੋਟ ਵੂੰਡ ਹੈ ਫੇਟਲ ਇਹ ਗਨ ਸ਼ੋਟ ਹੈ ਤੁਸੀਂ ਉਹਨੂੰ ਕਿਉਂ ਨਹੀਂ ਕਾਰਵਾਈ ਹੋ ਰਹੀ ਕਿ ਉਹਨੇ ਪੈਸੇ ਮੰਗ ਲਏ ਉਹਨੇ ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਡੇ ਨਾਲ ਦੀ ਦੁਕਾਨ ਹੈ ਜੀ ਏਡੀ ਵੱਡੀ ਸੋ ਮੇਰਾ ਕਹਿਣ ਦਾ ਭਾਵ ਹੈ ਔਰ ਅੱਜ ਤੱਕ CM ਸਾਹਿਬ ਨੇ ਕੀ ਇੰਸ਼ੋਰੈਂਸ ਦਿੱਤੀ ਹੈ ਪਰਿਵਾਰ ਨੂੰ ਕਿ ਉਹਨਾਂ ਦੀ ਡਿਊਟੀ ਨਹੀਂ ਬਣਦੀ ਏਡਾ ਵੱਡਾ ਹਾਦਸਾ ਵਾਪਰ ਗਿਆ ਮੇਰੀ ਤਾਂ ਇਹ ਹੈ ਕਿ ਐਸੋਸੀਏਸ਼ਨ ਨੂੰ ਦੇਖੋ ਕੋਈ ਇੱਥੇ ਸਰਕਾਰ ਤਾਂ ਜਦੋਂ ਕਟਾਰੂ ਚੱਕ ਵਰਗੇ ਹੋਰ ਸਾਰੇ ਤੁਰੇ ਫਿਰਦੇ ਵਿੱਚ ਹੀ ਮਤਲਬ ਇਹਨਾਂ ਨੂੰ ਤਾਂ ਧਿਆਨ ਹੀ ਨਹੀਂ ਮਤਲਬ ਕਿ ਰੱਬ ਆਸਰੇ ਕੰਮ ਚੱਲ ਰਿਹਾ ਪੰਜਾਬ ਦਾ ਜੋ ਹਾਲਾਤ ਬਣਨੇ ਤੁਹਾਡੇ ਸਾਹਮਣੇ ਸਰ ਤੁਸੀਂ ਅਧਿਕਾਰੀ ਨਾਲ ਗੱਲ ਕੀਤੀ ਕਿਸੇ ਨਾਲ ਕੀ ਸਟੇਟਸ ਦੇਖੋ ਮੈਂ ਜਾ ਕੇ ਸਾਰੇ ਮੁੱਦੇ ਨੂੰ ਦੇਖੋ ਇਸ ਤਰ੍ਹਾਂ ਹੈ ਅਧਿਕਾਰੀ ਨੂੰ ਮੈਂ ਜਿਨ੍ਹਾਂ ਦੇ ਜ਼ਿਲ੍ਹੇ 'ਚ ਸਾਰਾ ਵਾਪਰਿਆ ਉਹਨਾਂ ਨੂੰ ਮੈਂ ਕੀ ਕਹਿਣਾ ਉਹਨਾਂ ਦੀ ਫੇਲੀਅਰ ਰਹੀ ਹੈ ਸਰਕਾਰ ਦੀ ਫੇਲੀਅਰ ਰਹੀ ਹੈ ਹਾਂ DGP ਸਾਹਿਬ ਨਾਲ ਮੈਂ ਐਸੋਸੀਏਸ਼ਨ ਨੂੰ ਵੀ ਬੇਨਤੀ ਕੀਤੀ ਹੈ ਕਿ ਇਹ ਵੀ ਟੇਕਅਪ ਕਰਨ ਐਜ਼ ਓਪੋਜੀਸ਼ਨ ਪਾਰਟੀ ਮੈਂ ਵੀ ਜਾ ਕੇ ਟੇਕਅਪ ਕਰਨੀ ਹੈ ਗੱਲ ਵੀ DGP ਸਾਹਿਬ ਨੂੰ ਮੈਂ ਚਿੱਠੀ ਵੀ ਲਿਖੂੰਗਾ ਕਿ ਅੱਜ ਤੱਕ ਉਸ ਪਰਿਵਾਰ ਨੂੰ ਜਾਂ 5 ਦਿਨ ਬੀਤ ਗਏ ਆ ਕੱਲ੍ਹ ਭੋਗ ਪੈਣਾ ਉਹਦਾ ਅਰੈਸਟ ਹੀ ਨਹੀਂ ਹੋਈ ਕੋਈ ਦਿਨ ਦਿਹਾੜੇ ਨੰਗੇ ਮੂੰਹ ਨਾਲ ਕੋਈ ਆਵੇ ਚਿਹਰਾ ਵਿਖਾ ਕੇ ਆਵੇ ਉਹਨੂੰ ਨਹੀਂ ਤੁਸੀਂ ਫੜ ਪਾ ਰਹੇ ਅਤੇ ਫਿਰ ਜਿਹੜੇ ਤਾਂ ਚਿਹਰੇ ਲਪੇਟ ਕੇ ਆਉਣਗੇ ਉਹ ਤਾਂ ਫਿਰ ਕਦੇ ਵੀ ਨਹੀਂ ਫੜੇ ਜਾਣੇ ਬਿਲਕੁਲ ਇਹ ਹਾਲਾਤ ਇੱਥੇ ਬਣੇ ਪਏ ਸਰ ਇਸ ਘਟਨਾ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਵਰਦੀ 'ਚ ਆਉਂਦੇ ਆ 4 ਲੋਕ ਕਰਿਆਨਾ ਵਪਾਰੀ ਤੋਂ 5 ਲੱਖ ਹੋ ਕੇ ਚਲੇ ਜਾਂਦੇ ਆ ਉਹ ਵੀ ਕੇਸ ਪੁਲਿਸ ਕੋਲ ਅੱਜ ਤੱਕ ਨਹੀਂ ਪਾਇਆ ਯਾਰ ਇਹ ਇੱਕ ਕੇਸ ਨਹੀਂ ਆ ਜੀ ਉਹ ਤੋਂ ਪਹਿਲਾਂ 1,50,000 ਵਾਲਾ ਵੀ ਕੇਸ ਆ ਜੀ ਉਹ ਵੀ ਕਹਿੰਦੇ ਅੱਜ ਤੱਕ ਟਰੇਸ ਨਹੀਂ ਹੋਇਆ 5 ਲੱਖ ਵਾਲਾ ਨਹੀਂ ਹੋਇਆ ਜੇ ਮੈਂ ਕੇਸ ਗਿਣਾਉਣ ਲੱਗਿਆ ਤੇ ਮੈਨੂੰ ਲੱਗਦਾ ਮੈਂ ਘੱਟੋ ਘੱਟ ਤੁਹਾਨੂੰ 1,000 ਕੇਸ ਦੇ ਦੂੰ ਪਿਛਲੇ ਸਾਲ ਦੇ ਅੰਦਰ ਅੰਦਰ ਲੋਅ ਐਂਡ ਆਰਡਰ ਦੇ ਆ ਲੁਧਿਆਣੇ ਆ ਏਡੇ ਮਸਲੇ ਦੀ ਲੁੱਟ ਹੋਈ ਮੈਂ ਬੜੀ ਇੱਜ਼ਤ ਕਰਦਾ ਸਾਹਿਬ ਮਨਦੀਪ ਸਿੰਘ ਸਿੱਧੂ ਦੀ ਮਗਰ ਉਹਨਾਂ ਦਾ ਬਿਆਨ ਸੁਣ ਕੇ ਮੈਂ ਹੈਰਾਨ ਰਹਿ ਗਿਆ ਜਿਨ੍ਹਾਂ ਨੇ ਇੱਕ ਤਰੀਕੇ ਨਾਲ ਇਹ ਕਹਿਤਾ ਕਿ ਸਾਨੂੰ ਉਹ CMS ਕੰਪਨੀ ਸ਼ਾਇਦ ਝੂਠ ਬੋਲ ਰਹੀ ਹੈ ਕਿ ਉਹ ਅਮਾਊਂਟ ਸਹੀ ਨਹੀਂ ਦੱਸ ਰਹੀ ਇਹ ਗੱਲ ਅੱਜ ਨਹੀਂ ਕਹਿਣੀ ਬਣਦੀ ਸੀ ਸਰ ਸਿੱਧੂ ਸਾਹਿਬ ਦੀ ਇਹ ਗੱਲ ਇਨਵੈਸਟੀਗੇਸ਼ਨ ਦੇ ਐਂਡ 'ਚ ਕਹਿੰਦੇ ਬੰਦੇ ਹਲੇ ਫੜੇ ਨਹੀਂ ਗਏ ਜਦ ਤੁਸੀਂ ਇਹ ਗੱਲ ਕਹਿਤੀ ਤਾਂ ਬਾਕੀ ਚੋਰਾਂ ਨੂੰ ਤਾਂ ਅੱਗੇ ਰਸਤਾ ਦੇ ਦਿੱਤਾ ਕਿ 2-3 ਕਰੋੜ ਜੇ ਰਫਾ ਦਫਾ ਹੁੰਦਾ ਹੋ ਗਿਆ CMS ਕੰਪਨੀ ਕੁਛ ਕਹੂ ਚੋਰ ਕੁਛ ਕਹਿਣਗੇ ਤਾਂ ਮੰਨੀ ਤਾਂ ਸਿੱਧੂ ਸਾਹਿਬ ਨੇ ਆਪ ਇਹ ਗੱਲ ਕਹਿਤੀ ਕਿ ਸ਼ਾਇਦ ਉਹ ਵੀ ਝੂਠ ਬੋਲਦੇ CMS ਕੰਪਨੀ ਵਾਲੇ ਅਤੇ ਜਿਹਦੇ ਲੁੱਟ ਹੋਈ ਹੋਵੇ ਜੇ ਇਹ ਚੀਜ਼ਾਂ ਸਾਰੀਆਂ ਜਦ ਸਾਰੇ ਮੁਲਜ਼ਮ ਫੜੇ ਜਾਂਦੇ ਅਖੀਰ 'ਚ ਇਹ ਗੱਲ ਕਹੀ ਜਾਂਦੀ ਤਾਂ ਫਿਰ ਮੈਂ ਸਮਝ ਸਕਦਾ ਸੀ ਹੁਣ ਤਾਂ ਉਹਨਾਂ ਨੂੰ ਜਿਹੜੇ ਭੱਜੇ ਉਹਨਾਂ ਨੂੰ ਪਹਿਲਾਂ ਹੀ ਬਹਾਨਾ ਦੇ ਦਿੱਤਾ ਕਿ ਭਾਈ ਤੁਸੀਂ ਮੁੱਕਰ ਜਿਓ ਇਹ ਕਿੱਡੀ ਖਤਰਨਾਕ ਗੱਲ ਮਤਲਬ ਲੋਅ ਐਂਡ ਆਰਡਰ ਲਈ ਹੋ ਗਈ ਕੱਲ੍ਹ ਇਹੀ ਚੀਜ਼ਾਂ ਫਿਰ ਹਰ ਜਗ੍ਹਾ ਹੀ ਵਾਪਰ ਰਹੀਆਂ ਉਹੀ ਗੱਲ ਇੱਥੇ ਰੌਲਾ ਪੈ ਰਿਹਾ ਕਿ ਪੁਲਿਸ ਕੋਲ ਜਾਓ ਉਹ ਗੱਲ ਤਾਂ ਪਹਿਲਾਂ ਹੀ ਰੌਲਾ ਪੈ ਜਾਂਦਾ ਦੱਸਿਆ ਪੁਲਿਸ ਨੂੰ ਹੁਣ ਕੀ ਸਵਾਦ ਲੈ ਲਿਆ ਜਿਹੜਾ ਸਨਸ਼ਾਈਨ ਵਾਲਾ ਮਹਲਾ ਸਾਲ 1.5 ਸਾਲ ਹੋ ਗਏ ਅਜੇ ਤੱਕ ਮਹਲਾ ਮਰਡਰ ਕਰਕੇ ਮਰਡਰ ਕਰਕੇ ਦਿਨ ਚੜੇ ਅਜੇ ਤੱਕ ਮਹਲਾ ਨਹੀਂ ਆਉਂਦਾ